ਮੇਰਾ ਨਾਮ ਲੈਫਟੀਨੈਂਟ ਪੱਲਵੀ ਹੈ। ਮੈਂ 7 ਸਪਟੈਂਬਰ ਨੂੰ ਪਾਸਿੰਗ ਆਊਟ ਪਰੇਡ 'ਚ ਹਿੱਸਾ ਲਿਆ ਔਫਿਸਰਸ ਟ੍ਰੇਨਿੰਗ ਅਕੈਡਮੀ ਤੋਂ, ਉੱਥੋਂ ਪਾਸ ਆਊਟ ਹੋਈ ਹਾਂ। ਜਰਨੀ ਮੈਂ ਕਹਾਂਗੀ ਬਹੁਤ ਹੀ ਜ਼ਿਆਦਾ ਸਹੀ ਰਹੀ ਹੈ, ਅੱਛੀ ਰਹੀ ਹੈ। ਸਟਰਗਲਿੰਗ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਅਗਰ ਮਿਹਨਤ ਕੀਤੀ ਹੈ ਤਾਂ ਉਹ ਚੀਜ਼ ਤੁਹਾਨੂੰ ਇੱਕ ਮੁਕਾਮ ਜ਼ਰੂਰ ਦਿੰਦੀ ਹੈ। ਸਟੱਡੀ ਮੈਂ ਆਪਣਾ 12th ਤੱਕ ਇੱਥੋਂ ਹੀ ਕੀਤੀ ਹੈ, ਪਠਾਨਕੋਟ ਤੋਂ ਹੀ, ਕ੍ਰਾਈਸਟ ਦ ਕਿੰਗ ਕੋਨਵੈਂਟ ਸਕੂਲ। ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਲਈ ਚੰਡੀਗੜ੍ਹ ਮੂਵ ਕੀਤਾ। ਗ੍ਰੈਜੂਏਸ਼ਨ 12th ਤੋਂ ਬਾਅਦ ਮੈਂ ਇਗਜ਼ਾਮ ਦਿੱਤਾ ਸੀ ਮਾਈ ਪਾਗੋ ਆਰਮਡ ਫੋਰਸਿਸ ਪ੍ਰਿਪਰੇਟਰੀ ਇੰਸਟੀਟਿਊਟ ਦਾ, ਜਿਹਦੇ 'ਚ ਮੈਂ ਸਿਲੈਕਟ ਹੋ ਕੇ 3 ਸਾਲ ਦੀ ਗ੍ਰੈਜੂਏਸ਼ਨ ਪਲੱਸ ਆਰਮਡ ਫੋਰਸਿਸ ਦੇ ਇਗਜ਼ਾਮਸ ਲਈ ਪ੍ਰਿਪੇਅਰ ਕੀਤਾ। ਔਫਿਸਰ ਟ੍ਰੇਨਿੰਗ ਅਕੈਡਮੀ ਦਾ ਟੈਸਟ ਹੁੰਦਾ CDSE, ਉਹ ਕਲੀਅਰ ਕਰਕੇ ਆਲ ਇੰਡੀਆ ਰੈਂਕ 6 ਲੈ ਕੇ ਮੈਂ ਔਫਿਸਰ ਟ੍ਰੇਨਿੰਗ ਅਕੈਡਮੀ ਲਈ ਸਿਲੈਕਟ ਹੋਈ ਸੀ। 11 ਮੰਥਸ ਦੀ ਟ੍ਰੇਨਿੰਗ ਕੰਪਲੀਟ ਕਰਕੇ 7 ਸਪਟੈਂਬਰ ਨੂੰ ਮੈਂ ਪਾਸ ਆਊਟ ਹੋਈ ਹਾਂ OTA ਤੋਂ, ਅਤੇ ਮੈਂ ਮੇਰੀ ਫੈਮਿਲੀ ਨਾਲ ਖੜੀ ਹਾਂ ਇਸ ਟਾਈਮ 'ਤੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਮੈਨੂੰ। ਇੱਕ ਇਹੋ ਜਿਹੀ ਸੋਸਾਇਟੀ 'ਚ ਆ ਕੇ ਜਾਂ ਇੱਕ ਇਹੋ ਜਿਹੇ ਪਿੰਡ ਤੋਂ ਆ ਕੇ ਜੋ ਕਿ ਨਾ ਹੀ ਜ਼ਿਆਦਾ ਇੰਨਾ ਡਾਈਵਰਸ ਹੈ, ਬਹੁਤ ਜ਼ਿਆਦਾ ਬੈਕਵਰਡ ਏਰੀਆ 'ਚੋਂ ਆ ਜਾਂਦਾ ਆ, ਉੱਥੋਂ ਉੱਠ ਕੇ ਖੜ੍ਹੇ ਹੋਣਾ ਮੈਂ ਆਪਣੀ ਇੱਕ ਜਿੱਤ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਇਹਨਾਂ ਤਿੰਨਾਂ ਨੇ ਜੋ ਮੇਰੇ ਪਿੱਛੇ ਕੀਤਾ ਹੈ ਬਸ ਉਹੀ ਹੈ, ਕਿਉਂਕਿ ਇਹਨਾਂ ਸਪੋਰਟ ਨਹੀਂ ਹੁੰਦਾ ਤਾਂ ਮੈਂ ਇਕੱਲੀ ਕੁਝ ਵੀ ਨਹੀਂ ਕਰ ਸਕਦੀ। ਸੋ ਜੋ ਮੇਰੀ ਇੱਕ ਜੀਤ ਹੈ ਉਹ ਮੇਰੀ ਨਹੀਂ ਹੈ, ਉਹ ਇਹਨਾਂ ਦੀ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ ਇੱਕ ਏਮ ਫੜ ਲਓਗੇ, ਇੱਕ ਡਟ ਕੇ ਤੁਸੀਂ ਮਿਹਨਤ ਕਰਨ ਦਾ ਉਹ ਸੋਚ ਲਓਗੇ, ਹਾਰ ਨਹੀਂ ਮੰਨੋਗੇ, ਤਾਂ ਤੁਹਾਡੇ ਲਈ ਬਹੁਤ ਸਾਰੇ ਆਪਸ਼ਨਸ ਖੁੱਲ੍ਹੇ ਹੈ। ਤੁਸੀਂ ਇੱਕ ਪਾਸੇ ਜਾਣ ਦਾ ਸੋਚ ਲਵੋ, ਇਹੀ ਨਹੀਂ ਕਿ ਮੈਂ ਆਰਮਡ ਫੋਰਸਿਸ ਦੀ ਗੱਲ ਕਰ ਰਹੀ ਹਾਂ, ਤੁਸੀਂ ਆਰਮਡ ਫੋਰਸਿਸ ਵੱਲ ਹੀ ਜਾਓ। ਆਫਕੋਰਸ ਇੱਕ ਕੁੜੀਆਂ ਲਈ ਇੱਕ ਬਹੁਤ ਅੱਛਾ ਆਪਸ਼ਨ ਹੈ, ਬਟ ਅਗਰ ਤੁਸੀਂ ਕੁਝ ਹੋਰ ਵੀ ਕਰਨਾ ਚਾਹੁੰਦੇ ਹੋ ਤਾਂ ਬਸ ਉਸ ਚੀਜ਼ ਨੂੰ ਫੜ ਲਓ ਅਤੇ ਉਹਦੇ ਵੱਲ ਮਿਹਨਤ ਕਰੋ, ਤਾਂ ਤੁਹਾਨੂੰ ਆਪਣੀ ਮੰਜ਼ਿਲ ਜ਼ਰੂਰ ਮਿਲੇਗੀ। ਸਾਹਿਲ ਸਿੰਘ ਹੈ, ਮੈਂ ਪਿਛਲੇ 5 ਸਾਲ ਤੋਂ ਇੰਡੀਅਨ ਨੇਵੀ 'ਚ ਸਰਵ ਕਰ ਰਿਹਾ। ਮੇਰੀ ਛੋਟੀ ਸਿਸਟਰ ਪੱਲਵੀ, ਜੋ ਕਿ ਸਟਾਰਟਿੰਗ ਤੋਂ ਹੀ ਬਹੁਤ ਜ਼ਿਆਦਾ ਪੜ੍ਹਾਈ 'ਚ ਲਾਇਕ ਸੀਗੀ, ਬਹੁਤ ਜ਼ਿਆਦਾ ਮਿਹਨਤ ਕਰਦੀ ਸੀਗੀ ਪੜ੍ਹਾਈ ਦੇ ਵਿੱਚ, ਹਰ ਇੱਕ ਫੀਲਡ 'ਚ ਐਕਸਟਰਾ ਕਰੀਕੁਲਰ ਐਕਟੀਵਿਟੀਜ਼, ਸਪੋਰਟਸ ਦੇ ਵਿੱਚ ਵੀ ਬਿਲਕੁਲ ਮਤਲਬ ਫਸਟ ਆਉਂਦੀ ਰਹੀ ਹੈ। ਹਰ ਇੰਟਰ ਸਕੂਲ ਕੰਪੀਟੀਸ਼ਨਸ ਹੋ ਗਿਆ, ਰੀਜਨਲ ਲੈਵਲ ਕੰਪੀਟੀਸ਼ਨਸ ਹੋ ਗਿਆ, ਸਪੋਰਟਸ ਵੀ ਬਹੁਤ ਅੱਛਾ ਰੁਝਾਨ ਰਿਹਾ ਇਹਦਾ। ਬਾਕੀ ਹੋਰ ਐਕਸਟਰਾ ਕਰੀਕੁਲਰ ਐਕਟੀਵਿਟੀਜ਼ ਜਿਵੇਂ ਕਿ ਸਪੀਚ ਕੰਪੀਟੀਸ਼ਨ, ਡਿਬੇਟ ਕੰਪੀਟੀਸ਼ਨਸ, ਇਹਨਾਂ 'ਚ ਬਹੁਤ ਇਹਨੇ ਪਾਰਟੀਸਪੇਟ ਕੀਤਾ ਸਕੂਲ ਦੇ ਵਿੱਚ। ਸੋ ਇਹ ਸ਼ੁਰੂ ਤੋਂ ਹੀ ਤਾਂ ਐਕਸਪੋਜ਼ਰ ਬਹੁਤ ਹੋ ਗਿਆ ਸੀਗਾ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ, ਅਤੇ ਇਸ ਲਈ ਅੱਜ ਇੱਥੇ ਤੁਹਾਡੇ ਸਾਹਮਣੇ ਖੜੀ ਹੈ ਐਜ਼ ਅ ਲੈਫਟੀਨੈਂਟ, ਅਤੇ ਸਾਰੀ ਫੈਮਿਲੀ ਬਹੁਤ ਪ੍ਰਾਊਡ ਫੀਲ ਕਰ ਰਹੀ ਹੈ ਇਸ ਟਾਈਮ 'ਤੇ। ਮਹਿੰਦਰ ਸਿੰਘ ਹੈ, ਸਾਡਾ ਪਿੰਡ ਗੁਲਪੁਰ ਸੰਬਲੀ, ਤਹਿਸੀਲ ਪਠਾਨਕੋਟ, ਜ਼ਿਲ੍ਹਾ ਪਠਾਨਕੋਟ, ਅਤੇ ਮੈਂ ਇਹੀ ਕਹਿਣਾ ਚਾਹੁੰਦਾ ਇਸ ਟਾਈਮ 'ਤੇ ਬਹੁਤ ਖੁਸ਼ੀ ਹੈ, ਪਰ ਜਿਹੜਾ ਪਿੱਛੇ ਸੰਘਰਸ਼ ਹੈ ਸਾਡਾ ਉਹ ਬਹੁਤ ਕਾਫੀ ਹੈ ਨਾ। ਅਤੇ ਮੈਂ ਇੱਕ ਸੋਚਿਆ ਸੀ ਵੀ ਆਪਾਂ ਇੱਕ ਪੰਜਾਬੀ ਸਕੂਲ 'ਤੇ ਪੜ੍ਹੇ ਹਾਂ ਅਤੇ ਮੈਂ ਆਪਣੇ ਬੱਚੇ ਨੂੰ ਚੰਗੇ ਸਕੂਲ ਦੇ ਵਿੱਚ ਪਾਉਣਾ ਚਾਹੁੰਦਾ ਸੀ, ਜਿੱਥੇ ਬੱਚੇ ਜਿਹੜੇ ਆ ਉਹ ਕੁਛ ਬਣ ਸਕਣ। ਅਤੇ ਪਹਿਲੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਮੈਂ ਲਿਟਲ ਬਾਬਲ ਸਕੂਲ ਦੀਨਾਗਰ 5ਵੀਂ ਤੱਕ ਉੱਥੇ ਰਹੀ, 5 ਕਲਾਸ ਉੱਥੇ ਕੀਤੀ, ਫਿਰ 6ਵੀਂ ਸਕੂਲ ਕਲਾਸ ਤੋਂ ਲੈ ਕੇ ਪਲਾਟੂ ਤੱਕ ਇਹਨਾਂ ਨੇ ਕ੍ਰਾਈਸਟ ਦ ਕਿੰਗ ਸੁਜਾਨਪੁਰ ਤੋਂ ਹੁਣ ਉੱਥੋਂ ਪਾਸ ਕੀਤੀ। ਫਿਰ ਇਹ ਚਲੇ ਗਈ ਹੈ, ਇਹਨਾਂ ਨੇ ਟੈਸਟ ਪਾਸ ਕੀਤਾ ਮਾਈ ਭਾਗੋ, 3 ਸਾਲ ਉੱਥੇ ਇਹਨਾਂ ਗ੍ਰੈਜੂਏਸ਼ਨ ਕਰਕੇ ਅਤੇ ਟੈਸਟ ਦਿੱਤਾ ਇਹਨਾਂ ਨੇ CDSE ਦਾ, ਅਤੇ ਅੱਜ ਤੁਹਾਡੇ ਸਾਹਮਣੇ ਖੜ੍ਹੀ ਹੈ ਅੱਜ ਇਹ ਲੈਫਟੀਨੈਂਟ। ਮੈਂ ਛੋਟਾ ਸਾ ਕਿਸਾਨ ਹਾਂ ਹੈ ਨਾ, ਅਤੇ ਚਲੋ ਜ਼ਿਆਦਾ ਤਾਂ ਆਮਦਨ ਨਹੀਂ ਸੀ, ਉਹ ਸੰਘਰਸ਼ ਬਹੁਤ ਜਾ ਰਿਹਾ ਬੱਚੇ ਨੂੰ ਪੜ੍ਹਾਉਣ ਦੀ ਖਾਤਰ। ਇੱਕ ਮੇਰਾ ਕਿ ਇਹੀ ਸੀ ਵੀ ਬੱਚੇ ਜਿਹੜੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਨ ਅਤੇ ਚੰਗੇ ਅਫੀਸਰ ਬਣ ਸਕਦੇ ਆ। ਅੱਜ ਮੇਰੇ 2 ਬੱਚੇ ਹੈ, ਵੱਡਾ ਬੇਟਾ ਮੈਂ ਇੰਡੀਅਨ ਨੇਵੀ ਦੇ ਵਿੱਚ ਹੈ
ਅਤੇ ਇਹ 5 ਸਾਲ ਹੋ ਗਿਆ ਇਹਨੂੰ ਸਰਵਿਸ ਕਰਦੇ, ਅਤੇ ਛੋਟੀ ਬੇਟੀ ਪੱਲਵੀ ਜਿਹੜੀ ਅੱਜ ਲੈਫਟੀਨੈਂਟ ਬਣ ਕੇ ਅੱਜ ਮੇਰੇ ਨਾਲ ਖੜ੍ਹੀ ਹੈ, ਮੈਂ ਬਹੁਤ ਪ੍ਰਾਊਡ ਆਫ ਕਰਦਾ, ਬਹੁਤ ਮਾਣ ਹੈ ਪਿੰਡ ਦੇ ਵਿੱਚ, ਪਿੰਡ ਦੇ ਸਾਰੇ ਲੋਕ ਜਾਣੀ ਬਹੁਤ ਪ੍ਰਾਊਡ ਆਫ ਕਰਦੇ ਨੇ, ਅਤੇ ਸਾਨੂੰ ਵੀ ਆਪਣੀ ਬੱਚੀ 'ਤੇ ਬੜਾ ਮਾਣ ਹੈ।